हाँ जी, सत श्री अकाल जी सारे भैन भरावां नूं। अज गल करनी है मैं नवजोत कौर लंबी बारे। मेरी छोटी भैन है, मैं उहदे बारे गलबात करनी है। कल उन्हें पोस्ट पाई है जिहड़ी मैं पोस्ट पढ़ के मैनू भी अपने आप नूं मन नूं बड़ा दुख होया। मैं गदार हाँ, मैं बकाऊ हाँ, मैं दोगलियां, मेरा कोई स्टैंड नहीं हैगा। मैं बड़े लंबे समय तो कई महीनों तो देख रहे हाँ पोस्टां पा रहे ने नवजोत कौर लंबी के खिलाफ कमेंटां दे विच भी बड़ी बयानबाजी की जाती है। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐਂ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ,
ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ। ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਵਿਸਾ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ।
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ, ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ,
ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ,
ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ, ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ ਉਹਦੇ ਕਿਰਦਾਰਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ
ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ
ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ, ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐਂ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ
ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ, ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ,
ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ
ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਿਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ,
ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ,
ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ
ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ, ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ। ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਕੁਝ ਵਿੱਚ ਕੋਈ ਉਹ ਚੰਗਾ ਬੁਲਾਰਾ ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ,
ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ। ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ। ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ, ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ,
ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ, 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀ ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ। ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ,
ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ, ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਵੀ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ, ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ ਬੰਦੇ ਦਾ। ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ, ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ।
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ,
ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ। ਯਾਰ ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਗਾਉਣ ਵਾਲੀਆਂ ਬੜੀਆਂ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ, ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਿਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ,
ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ, ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਵੀ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ, ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ ਬੰਦੇ ਦਾ। ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲੈ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲੈ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ
ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੇ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ। ਯਾਰ ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਗਾਉਣ ਵਾਲੀਆਂ ਬੜੀਆਂ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ ਉਹਨੂੰ, ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ, ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਹੋ, ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ, ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ, ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ।
ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲੈ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲੈ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਉਂਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ, ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ।
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ, ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ।
ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ,
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ 'ਤੇ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ, ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ। ਯਾਰ ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਹੋ, ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ?
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ, ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ, ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ।
ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ?
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ, ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ।
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ, ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ
ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ, 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ 'ਤੇ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ। ਯਾਰ ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਵੀ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐਂ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੇ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ?
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ।
ਉਹਦੇ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਣਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਹੈ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ,
ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ, 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀ ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਿਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ। ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ,
ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਗਾਉਣ ਵਾਲੀਆਂ ਬੜੀਆਂ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ, ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਵੀ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ, ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ ਬੰਦੇ ਦਾ। ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ, ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਹੈ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ,
ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ, ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਉਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ। ਯਾਰ ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨੇ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਗਾਉਣ ਵਾਲੀਆਂ ਬੜੀਆਂ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ, ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ?
ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ,
ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਹੈ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ, ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਵਿਸਾ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ, ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ ਬੰਦੇ ਦਾ। ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ, 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ।
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲੈ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲੈ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ
ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ। ਯਾਰ ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਗਾਉਣ ਵਾਲੀਆਂ ਬੜੀਆਂ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ, ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਹੋ, ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ, ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ, ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ।
ਉਹਦੇ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ, ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲੈ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲੈ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ, ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ, ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ।
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ, ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ
ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ, ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ। ਯਾਰ ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ, ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ।
ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ, ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ, ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ, ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ ਬੰਦੇ ਦਾ। ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ, ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ।
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ, ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਉਂਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਿਆ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ
ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ, ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ, ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ। ਯਾਰ ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਵੀ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐਂ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੇ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਤੇ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ।
ਉਹਦੇ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ ਤਾਂ ਮੇਰਾ ਪਿੰਡ ਕੋਟਦਣਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ, ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ?
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ
ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਹੈ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ,
ਜਿੱਥੇ ਉਹਨੇ ਸਟੈਂਡ ਆ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3 ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ।
ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ, ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਹੈ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਵੀ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ, ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸਾ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ। ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ, ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ।
ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ, 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰ ਇੱਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ।
ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀ ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮੋਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ।
ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੇ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ
ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕੀ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ,
ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਸੇ ਕਿਰਦਾਰ, ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ?
ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ, ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ
ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ। ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ। ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਹੈ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ।
ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ, ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ, ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ ਬੰਦੇ ਦਾ। ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ, ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ, ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ
ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹਣਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਹੈ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ, ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ, ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ, ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ।
ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਵਿਸਾ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਤੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ ਫੇਸਬੁੱਕੀ ਬਦਮਾਨੋਂ, ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐਂ ਬੋਲਦੀ ਆ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ, ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰਯੋਗ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ ਨਾ, ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ,
ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ, ਜਾਂ ਕੋਈ ਤੁਹਾਡੀ ਮਾਂ ਨੂੰ ਲੈ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲੈ ਕੇ ਬੁਲਾ ਦੋ, ਜਾਂ ਤੁਸੀਂ ਕੋਈ ਕਿਸੇ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾਲ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ, ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ। ਯਾਰ ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਿਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਸਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਯਾਰ ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ। ਯਾਰ ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋਗੀ, ਤਾਂ ਉਹ ਇਸ ਤਰ੍ਹਾਂ ਦੀ ਹੋਗੀ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ ਬਾਈ, ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਆ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ।
ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ। ਐ ਬੋਲਦੀ ਆ ਯਾਰ, ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆਹ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰਕੁਸ਼ੀ ਕਰਨ ਲੱਗਿਆ ਹੋਇਆ। ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਨਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਰੈਕਟਰ ਕਿਰਦਾਰਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ, ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕੋਈ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣ ਹੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ, ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ, ਜਾਂ ਕਿਰਾਇਆ ਲੱਗ ਜਾਂਦਾ,
ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਹੱਥ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ, ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ, ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ ਯਾਰ। ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ, ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਹੁੰਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਹੁੰਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ, ਕਿਸੇ ਨੂੰ ਕੋਈ ਚੇਅਰਮੈਨ ਨਹੀਂ, ਕੋਈ MLA ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ MLA ਬਣੇ ਖੜੇ ਨੇ, MP ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ, ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ, ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ।
ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੇ ਨੇ, ਫਿਲਮਾਂ ਰੀਲਾਂ ਤੋਂ ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ, ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵੱਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਛ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ, ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ, ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ, ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ, ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦਿਓ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦਿਓ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਨਤਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ, 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਤੇ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ।
ਯਾਰ ਇੱਕ ਉਹਦੇ ਕੋਲੇ ਕੀ ਸਾਧਨ ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ, ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ। ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨੇ ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ। ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਮੈਂ ਤੁਹਾਨੂੰ ਇੱਕੋ ਹੀ ਸਵਾਲ ਜਵਾਬ ਕਰਨਾ ਚਾਹੁੰਦਾ। ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਆ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ। ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ। ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ, ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ ਵਧਣਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਨਾਲ ਅੱਗੇ ਹੱਥ ਫੜ ਕੇ ਤੁਰਨਾ। ਉਹ ਬੇਸ਼ੱਕ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਦੇ ਨਾਲ ਫਿਰ ਉਵੇਂ ਉਹਨੂੰ ਅੱਗੇ ਆਉਣਾ ਪੈ ਜਾਂਦਾ। ਪਰ ਗੱਲ ਇਹ ਹੈ ਜਿੱਥੇ ਉਹਨੇ ਸਟੈਂਡ ਹੁਣ ਜਿਵੇਂ ਪਿੱਛੇ ਸਟੈਂਡ ਉਹਨੇ ਲੈਤੇ ਨੇ 2-3, ਹੁਣ ਉਹਨੇ ਚੰਗੇ ਸਟੈਂਡਾਂ ਦੇ ਰਹੀ ਆ, ਹਰ ਇੱਕ ਦੇ ਵਿੱਚ ਉਹਨੇ ਵਿਚਾਰੀ ਖੜੀ ਰਹੀ ਆ ਯਾਰ। ਜਿੱਥੇ ਉਹਨੂੰ ਗੱਲ ਨਹੀਂ ਚੰਗੀ ਲੱਗੀ, ਨਹੀਂ ਗਈ ਉਹ। ਪਰ ਸਾਡੇ ਕੋਲੇ ਦੋਗਲੀ, ਸਾਡੇ ਕੋਲੇ ਬਹੁਤ ਜਾਓ ਯਾਰ। ਬੰਦੇ ਦਾ ਤੁਸੀਂ ਇਹ ਦੇਖ ਲਓ ਵੀ ਕਿੰਨੇ ਗਰੀਬ ਘਰ ਦੇ ਵਿੱਚੋਂ, ਆਮ ਘਰ ਦੀ ਧੀ ਨੂੰ ਕਿਸੇ ਨੂੰ ਅੱਗੇ ਵੱਧ ਜਾਣ ਦਿਓ, ਉਹ ਵੱਧ ਜਾਣ ਦਿਓ, ਬਕਸ ਲੈਣ ਦਿਓ, ਫੇਸਬੁੱਕੀ ਬਦਮਾਨੋ ਅੱਗੇ ਕਿਸੇ ਦੀ ਕੁੜੀ ਨੂੰ ਆ ਜਾਣ ਦਿਓ ਯਾਰ। ਚੰਗੀਆਂ ਪੰਥਕ ਗੱਲਾਂ ਕਰਦੀ ਆ, ਕੌਮ ਦੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਜਦੋਂ ਉਹ ਬੋਲਦੀ ਹੁੰਦੀ ਆ ਨਾ, ਸਿੰਘਾਂ ਦੀ ਦੇਗ ਵੀ ਫਤਿਹ, ਸਿੰਘਾਂ ਦੀ ਤੇਗ ਵੀ ਫਤਿਹ, ਜਦੋਂ ਸਟੇਜ ਤੋਂ ਆ ਕੇ ਸਭ ਤੋਂ ਪਹਿਲਾਂ ਇਹ ਨਾਰਾ ਖਾਲਸ ਦਾ, ਆਪਦੀ ਕੌਮ ਦਾ ਬੁਲੰਦ ਕਰਦੀ ਹੈ, ਸੁਣਨ ਵਾਲੀ ਹੁੰਦੀ ਹੈ ਜਦੋਂ ਉਹ ਕੁੜੀ ਜਦੋਂ ਆ ਕੇ ਉਹ ਕੌਮ ਦਾ ਨਾਰਾ ਬੁਲੰਦ ਕਰਦੀ ਹੈ, ਐ ਬੋਲਦੀ ਹੈ ਯਾਰ। ਇੱਕ ਮੈਂ ਕਹਿੰਦਾ ਸਰੀਰਕ ਪੱਖੋਂ ਵੀ ਬੜੀ ਪਤਲੀ ਆ ਤੇ ਆਵਾਜ਼ ਉਹਦੀ ਆ ਜਾਂਦੀ ਆ, ਪਰ ਲੋਕਾਂ ਦੇ ਵਿੱਚ ਗੂੰਜਦੀ, ਹਾਂ ਵੀ ਦੁਨੀਆ ਨੂੰ ਸੁਣਾਉਂਦੀ ਆ ਵੀ ਮੈਂ ਬੋਲ ਰਹੀ ਹਾਂ। ਐ ਕੋਲ ਵਰਗੀ ਆਵਾਜ਼ ਆ ਉਹਦੀ। ਹਾੜੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਭੈਣ ਆ ਸਤਿਕਾਰ ਜੋ, ਕੋਈ ਵੀ ਪੰਜਾਬ ਦੀ ਧੀ ਭੈਣ ਅੱਗੇ ਵੱਧਦੀ ਆ ਯਾਰ, ਲੱਤਾਂ ਨਾ ਖਿੱਚਿਆ ਕਰੋ। ਇੱਥੇ ਰੀਲਾਂ ਦੇ ਉੱਪਰ ਇੱਥੇ ਡਾਂਸਰਾਂ, ਮਾਡਲਾਂ ਬੜੀਆਂ ਪੈਦਾ ਹੋ ਗਈਆਂ, ਬੜੀਆਂ ਨੇ ਇੱਥੇ ਮੰਨ ਕੇ ਚੱਲ ਛੋਟੇ ਕੱਪੜੇ ਪਾ ਕੇ ਨੱਚਦੀਆਂ ਨੇਗੀਆਂ। ਇਹੋ ਜਿਹਾ ਤਾਂ ਉਹਨੇ ਅੱਜ ਤੱਕ ਕੁੜੀ ਨੇ ਇੱਕ ਵੀ ਕੁਛ ਕੀਤਾ ਨਹੀਂ ਯਾਰ। ਕੋਈ ਇਹੋ ਜਿਹਾ ਮੰਨ ਕੇ ਚੱਲ ਕਿਰਦਾਰ ਇਹੋ ਜਿਹਾ ਨਹੀਂ ਕੰਮ ਕੀਤਾ ਵੀ ਜਿਹੜੀਆਂ ਆ ਗਾਉਣ ਵਾਲੀਆਂ ਬੜੀਆਂ ਉਹ ਕਰੋੜਾਂ ਰੁਪਈਆ ਕਮਾਈ ਜਾਂਦੀਆਂ ਨੇਗੀਆਂ, ਲੱਖਾਂ ਰੁਪਈਆ ਮਾਡਲਾਂ ਕਮਾਈ ਜਾਂਦੀਆਂ ਨੇ, ਫਿਲਮਾਂ ਰੀਲਾਂ ਤੋਂ, ਇੰਸਟਾਗ੍ਰਾਮ ਤੋਂ ਲੱਕ ਹਿਲਾ ਕੇ ਪੈਸੇ ਕਮਾਈ ਜਾਂਦੀਆਂ ਨੇਗੀਆਂ। ਇਹੋ ਜਿਹਾ ਤਾਂ ਕੰਮ ਕੀਤਾ ਨਹੀਂ। ਫਿਰ ਵੀ ਤੁਹਾਡੀ ਕਿਤੇ ਨਾ ਕਿਤੇ ਯੂਥ ਨੂੰ ਅੱਗੇ ਲੈ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਦੇ ਉੱਪਰ 8 ਲੱਖ ਬੰਦਾ ਉਹਨੂੰ ਲਾਈਕ ਕਰਦਾ, ਉਹਦੇ ਫੇਸਬੁੱਕ ਪੇਜ ਨੂੰ 8 ਲੱਖ ਬੰਦਾ ਉਹਨੂੰ, 8-9 ਲੱਖ ਬੰਦਾ ਉਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਉਹਨੂੰ ਬੰਦਾ ਕੁੜੀ ਨੂੰ। ਇੰਨਾ ਜ਼ਿਆਦਾ ਲੋਕਾਂ ਦਾ, ਉਹਨਾਂ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਹੈ। ਤੁਸੀਂ 500-400 ਬੰਦਾ ਜਿਹੜਾ ਉਹਨੂੰ ਫੇਸਬੁੱਕ ਤੇ ਬਦਨਾਮ ਕਰਦੇ ਲੱਗਿਆ ਹੋਇਆ, 500-400 ਬੰਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਲੱਖਾਂ ਲੋਕ ਉਹਨੂੰ ਸੋਸ਼ਲ ਮੀਡੀਆ ਤੇ ਪਿਆਰ ਕਰਦੇ ਨੇ। 500-400 ਬੰਦੇ ਫੇਸਬੁੱਕੀ ਬਦਮਾਨਾਂ ਨੂੰ ਮੇਰੀ ਬੇਨਤੀ ਹੈ,
ਵੀ ਆਮ ਸਾਡੀ ਭੈਣ ਹੈ, ਗਰੀਬ ਘਰ ਦੀ ਧੀ ਭੈਣ ਹੈ, ਗਰੀਬ ਜ਼ਿਮੀਂਦਾਰ ਦੀ ਧੀ ਭੈਣਾਂ ਨੂੰ ਅੱਗੇ ਵਧ ਲੈਣ ਦਿਓ, ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਕੁਝ ਕਰ ਲੈਣ ਦਿਓ। ਮੇਰਾ ਉਹਦੀ ਪੋਸਟ ਦੇਖ ਕੇ ਮੇਰਾ ਮੈਂ ਮਨ ਭਰਿਆ ਸੀ। ਮੈਂ ਬੋਲਣ ਦਾ ਕਾਫੀ ਸਮੇਂ ਦਾ ਚਾਹੁੰਦਾ ਸੀਗਾ ਵੀ ਮੈਂ ਉਸ ਕੁੜੀ ਤੇ ਬੋਲਾਂ, ਵੀ ਉਸ ਕੁੜੀ ਦਾ ਯਾਰ ਤੁਸੀਂ ਬਦਨਾਮ ਕਰਨ ਲੱਗੇ ਹੋ। ਹਾਂ, ਜੇ ਕਿਸੇ ਦੇ ਬਾਲਾ ਹੀ ਕੋਈ ਧੌਣ ਚ ਕਿੱਲਾ, ਮੈਂ ਲਾਸਟ ਗੱਲ ਇਹ ਕਹਿਣਾ ਚਾਹਣਾ, ਕੋਈ ਉਹੀ ਕਿਸੇ ਦੀ ਧੀ ਭੈਣ ਦਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ, ਉਹ ਸਾਨੂੰ ਆ ਕੇ ਮਿਲ ਲੈਣ, ਅਸੀਂ ਮਿਲ ਲਾਂਗੇ ਉਹਨਾਂ ਨੂੰ। ਜ਼ਰੂਰੀ ਨਹੀਂ ਬਾਈ ਬਣ ਕੇ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਧੀ ਹੈ, ਆਪਣੇ ਕੌਮ ਦੀ ਧੀ ਹੈ, ਨਾ ਆਪਾਂ ਕਿਸੇ ਦੀ ਮਿੱਟੀ ਪਤਲੀਏ। ਪਹਿਲਾਂ ਜਾ ਕੇ ਉਹਦੀ ਸੱਚਾਈ ਪੁੱਛ ਲਿਓ ਕੀ ਹੈ। ਰੋਣ ਨਿਕਲਿਆ ਉਹਦੀਆਂ ਗੱਲਾਂ ਸੁਣ ਕੇ, ਮਨ ਭਰਿਆ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਮਨ ਭਰਿਆ ਆਉਂਦਾ। ਇਸ ਕਰਕੇ ਬਾਈ ਬਣ ਕੇ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਆਪਾਂ ਨਾ ਮਿੱਟੀ ਪੱਟੀਏ, ਆਪਸ ਦੇ ਵਿੱਚ ਆਪਾਂ ਨਾ ਲੜੀਏ। ਹਾਂ, ਜੇ ਕਿਸੇ ਦੀ ਕੋਈ ਗਲਤੀ ਹੈ, ਜੇ ਕੋਈ, ਹਾਂ ਮੈਂ ਵੀ ਇੱਥੇ ਕਿਤੇ ਵੀ ਤੁਹਾਨੂੰ ਗਲਤ ਲੱਗਦਾ, ਤਾਂ ਮੇਰਾ ਪਿੰਡ ਕੋਟਦਨਾ, ਉਹ ਨਵਜੋਤ ਕੌਰ ਲੰਬੀ ਦਾ ਧੀ ਭੈਣ ਦਾ ਉਹਦਾ ਪਿੰਡ ਲੰਬੀ ਹੈ। ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲਓ, ਬਹਿ ਕੇ ਵਿਚਾਰ ਵਟਾਂਦਰਾ ਕਰ ਲਓ, ਬਹਿ ਕੇ ਵਿਚਾਰ ਸੁਣੋ ਵੀ ਤੇਰੇ ਵਿਚਾਰ ਕੀ ਨੇਗੇ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਗੱਲ ਦੇ ਵਿੱਚ ਕੋਈ ਬੰਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਿਹਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਕਿ ਉਹ ਬੰਦਾ ਸਾਰੀ ਗੱਲ ਸਪਸ਼ਟੀਕਰਨ ਦੇਵੇ, ਹਰੇਕ ਗੱਲਾਂ ਦਾ ਸਪਸ਼ਟੀਕਰਨ ਦੇਵੇ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹਦੇ ਘਰੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਤੁਸੀਂ ਵਿਚਾਰਾਂ ਦੇ ਵਿੱਚ ਉਹਨੂੰ ਵਿਚਾਰ ਕਰ ਸਕਦੇ ਹੋ। ਵਿਚਾਰਾਂ ਦੇ ਨਾਲ ਬੰਦੇ ਨਾਲ ਤੁਹਾਡੇ ਨਾਲ ਸਹਿਮਤ ਹੋ ਸਕਦਾ ਹੈ। ਵਿਚਾਰ ਕਈ ਵਾਰੀ ਬੰਦੇ ਦੇ ਗਲਤ ਹੋ ਸਕਦੇ ਨੇ। ਇੱਥੇ ਮਿੱਟੀ ਪੱਟਣ ਨਾਲੋਂ ਦੋਗਲੀ, ਜਿਸ ਤਰ੍ਹਾਂ ਤੁਸੀਂ ਗੱਲਾਂ ਲਿਖਦੇ ਹੋ ਦੋਗਲੀ ਬਕਾਊ, ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਨਾਲੋਂ ਆਮ ਘਰ ਦੇ ਧੀ ਪੁੱਤ ਨੂੰ ਸਪੋਰਟ ਕਰੋ ਕਿ ਉਹ ਅੱਗੇ ਆਵੇ। ਧੰਨਵਾਦ ਜੀ। ਧੀਆਂ ਭੈਣਾਂ ਦੀ, ਕੁੜੀਆਂ ਦੀ ਰਿਸਪੈਕਟ ਕਰਨੀ ਸਿੱਖ ਲਓ। ਆਪਦੀਆਂ ਭੈਣਾਂ ਨੇ, ਆਪਦੀਆਂ ਮਾਵਾਂ ਨੇ, ਸਾਰੀਆਂ ਭੈਣਾਂ ਦੀ ਰਿਸਪੈਕਟ ਜ਼ਰੂਰ ਕਰਨਾ ਸਿੱਖ ਲਓ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਗੱਲ ਕਰਨੀ ਹੈ ਮੈਂ ਨਵਜੋਤ ਕੌਰ ਲੰਬੀ ਬਾਰੇ। ਮੇਰੀ ਛੋਟੀ ਭੈਣ ਹੈ, ਮੈਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੱਲ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਪੋਸਟ ਪੜ੍ਹ ਕੇ ਮੈਨੂੰ ਵੀ ਆਪਣੇ ਆਪ ਨੂੰ, ਮਨ ਨੂੰ ਬੜਾ ਦੁੱਖ ਹੋਇਆ। ਮੈਂ ਗਦਾਰ ਹਾਂ, ਮੈਂ ਬਕਾਊ ਹਾਂ, ਮੈਂ ਦੋਗਲੀਆਂ, ਮੇਰਾ ਕੋਈ ਸਟੈਂਡ ਨਹੀਂ ਹੈਗਾ। ਮੈਂ ਬੜੇ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਦੇਖ ਰਿਹਾ, ਪੋਸਟਾਂ ਪਾ ਰਹੇ ਨੇਗੇ ਨਵਜੋਤ ਕੌਰ ਲੰਬੀ ਦੇ ਖਿਲਾਫ। ਕਮੈਂਟਾਂ ਦੇ ਵਿੱਚ ਵੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੇ ਕਮੈਂਟਾਂ ਦੇ ਵਿੱਚ ਤੇ ਜਿਹੜੀਆਂ ਪੋਸਟਾਂ ਦੇ ਖਿਲਾਫ ਕੁੜੀ ਦੇ ਪਾਉਂਦੇ ਨੇ, ਜਿਹੜਾ ਸਾਰਾ ਕੁਝ ਦੋਗਲੀ ਬਕਾਊ ਸਾਰਾ ਕੁਝ ਲਿਖ ਕੇ ਪਾਉਂਦੇ ਨੇ, ਇਹ ਉਹ ਮੇਰੇ ਬੜੇ ਵੱਡੇ ਵਿਦਵਾਨ, ਫੇਸਬੁੱਕੀ ਵਿਦਵਾਨ ਮੇਰੀ ਇਹ ਵੀਡੀਓ ਨੂੰ ਜ਼ਰੂਰ ਸੁਣ ਲੈਣ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਤੇ ਸੁਣ ਲੈਣ। ਪਹੁੰਚ ਤਾਂ ਜਾਊਗੀ ਪਰ ਸੁਣ ਲੈਣ। ਮੈਂ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਧੀਆਂ ਭੈਣਾਂ, ਤੁਹਾਡੇ ਘਰੇ ਤੁਹਾਡੇ ਵਾਈਫ, ਤੁਹਾਡੀ ਮਾਂ ਹੋਊਗੀ, ਉਹਨੂੰ ਲਿਆ ਕੇ ਕਿਸੇ ਨੂੰ ਸਟੇਜ ਦੇ ਉੱਪਰ ਬੁਲਾ ਦਿਓ, ਤੁਹਾਡੀ ਭੈਣ ਨੂੰ ਸਟੇਜ ਦੇ ਉੱਪਰ ਲਿਆ ਕੇ ਬੁਲਾ ਦਿਓ। ਜੇ ਕੋਈ 5-10 ਹਜ਼ਾਰ ਬੰਦਾ, ਮੈਂ ਕਹਿੰਦਾ 5 ਬੰਦੀ ਤੁਹਾਡੀ ਧੀ ਭੈਣ ਦੀ ਗੱਲ ਸੁਣ ਲੈਣਗੇ, ਮੈਂ ਨਵਜੋਤ ਕੌਰ ਨੂੰ ਕਹੂੰਗਾ ਵੀ ਭੈਣੇ ਤੂੰ ਬੋਲਣੀ ਨਾ ਜਾਇਆ ਕਰ, ਤੂੰ ਕਿਸੇ ਮੁੱਦੇ ਤੇ ਹੀ ਨਾ ਬੋਲੀ। ਜਾਂ ਕੋਈ ਤੁਹਾਡੀ ਮਾਂ ਨੂੰ ਲਿਆ ਕੇ ਸਟੇਜ ਤੇ ਬੁਲਾ ਦੋ, ਤੁਹਾਡੀ ਕੋਈ ਵਾਈਫ ਨੂੰ ਲਿਆ ਕੇ ਬੁਲਾ ਦੋ। ਜਾਂ ਤੁਸੀਂ ਕੋਈ ਰੋਡ ਘੇਰਿਆ ਹੋਵੇ, ਕੋਈ ਕਿਸੇ ਧਰਨੇ ਦੇ ਵਿੱਚ ਕੋਈ ਸੜਕ ਮੁਜ਼ਾਹਰਾ ਜਾਂ ਕੋਈ ਕਿਸੇ ਤਰ੍ਹਾਂ ਦਾ ਜਾਮ ਕੀਤਾ ਹੋਵੇ, ਮੈਂ ਨਵਜੋਤ ਕੌਰ ਨੂੰ ਕਹਿ ਦੂੰਗਾ ਵੀ ਨਵਜੋਤ ਕੌਰ ਤੂੰ ਬੋਲਿਆ ਹੀ ਨਾ ਕਰ। ਯਾਰ ਹੱਦ ਆ ਯਾਰ ਤੁਹਾਡੇ ਵਾਲੀ। ਇੱਕ ਗਰੀਬ ਘਰ ਦੀ ਕੁੜੀ ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਾ ਹੋਵੇ, ਜ਼ਿਮੀਂਦਾਰ ਦੀ ਘਰ ਦੇਖ ਲਓ ਤੁਸੀਂ ਜਾ ਕੇ, ਦੁੱਧ ਪਾ ਕੇ ਉਹ, ਮੈਸਾਂ ਨਾ ਪਾ ਕੇ ਉਹ ਗੁਜ਼ਾਰਾ ਉਹ ਪਰਿਵਾਰ ਕਰਦੇ ਨੇ। ਜਦੋਂ ਕਿਤੇ ਉਹਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਨੇ ਜਾਂ ਮੁਜ਼ਾਹਰੇ ਤੇ ਪਹੁੰਚਣਾ ਹੁੰਦਾ, ਪੰਜਾਬ ਦੀ ਇੱਕ ਸਾਈਡ ਤੇ ਰਹਿੰਦੇ ਨੇ, ਇੱਕ ਪੰਜਾਬ ਦੇ ਕੋਨੇ ਤੇ ਰਹਿੰਦੇ ਨੇ, ਇੱਧਰ ਲੰਬੀ ਸਾਈਡ, ਠੀਕ ਹੈ, ਉਹ ਇੱਧਰ ਰਹਿੰਦੇ ਨੇ। ਕਿ ਜਦੋਂ ਉਹਨੇ ਕਿਤੇ ਵੀ ਪੰਜਾਬ ਦੇ ਵਿੱਚ ਪਹੁੰਚਣਾ ਹੁੰਦਾ ਤਾਂ 2-3 ਹਜ਼ਾਰ ਰੁਪਏ ਦਾ ਗੱਡੀ ਦੇ ਤੇਲ ਮੱਚ ਜਾਂਦਾ ਜਾਂ ਕਿਰਾਇਆ ਲੱਗ ਜਾਂਦਾ। ਕਿਸੇ ਭੈਣ ਭਰਾ ਦੀਆਂ ਮਿੰਟਾਂ ਕੱਢ ਕੇ ਉਹ ਗੱਡੀ ਲੈ ਕੇ ਆਉਂਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਜੁਗਾੜ ਕਰਕੇ ਉਹ ਮੰਨ ਕੇ ਚਲੋ ਧਰਨੇ ਮੁਜ਼ਾਹਰੇ ਤੇ ਕਿਤੇ ਨਾ ਕਿਤੇ ਉਹ ਪਹੁੰਚਦੀ ਹੈ। ਤੁਹਾਡੀ ਹੱਦ ਆ ਯਾਰ। 18-20 ਸਾਲ ਦੀ ਇੱਕ ਨਿੱਕੀ ਜਿਹੀ ਜਵਾਕੜੀ ਹੈ ਯਾਰ, ਤੁਸੀਂ ਉਸੇ ਨੂੰ ਲਈ ਬੈਠੇ ਹੋ। ਜਦ ਕਿਸੇ ਨੇ ਬਾਦਲਾਂ ਦੇ ਧੀਆਂ ਪੁੱਤਾਂ ਨੂੰ ਜਾ ਕੇ, ਜਾਂ ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਿਸੇ ਧੌਣ 'ਚ ਜਾ ਕੇ ਗਲ 'ਚ ਹੱਥ ਪਾਇਆ, ਤੁਸੀਂ ਕਿਤੇ ਉਹਨਾਂ ਨੂੰ, ਕਿਤੇ ਉਹਨਾਂ ਦੇ ਖਿਲਾਫ ਬੋਲੇ ਹੋ? ਇੱਕ ਯਾਰ ਗਰੀਬ ਘਰ ਦੀ ਧੀ ਇੱਥੇ ਆ ਗਈ ਤੁਹਾਨੂੰ। ਮੇਰੇ ਵਾਲੇ ਸੇਮ ਹਾਲਾਤ ਉਹਦੇ ਰਹੇ ਨੇਗੇ ਯਾਰ। ਇੱਕ ਗਰੀਬ ਘਰ ਦੇ ਵਿੱਚ ਉੱਠ ਕੇ ਉੱਪਰ ਤਰੱਕੀ ਕਰਨੀ ਬਾਈ, ਤੁਹਾਨੂੰ ਪਤਾ ਵੀ ਬਹੁਤ ਔਖੀ ਹੁੰਦੀ ਹੈ। ਪਰ ਆਹ ਦੋਗਲੇ ਜਿਹੜੇ ਸਾਡੇ ਆਪਣੀਆਂ, ਤੁਸੀਂ ਆਪਣੇ ਲੋਕਾਂ ਦੇ, ਆਪਣੇ ਧੀ ਪੁੱਤਾਂ ਦੀਆਂ ਲੱਤਾਂ ਖਿੱਚੀ ਜਾਂਦੇ ਹੋ। ਚੱਲ ਮੈਂ ਇੱਕ ਫਿਲਮਾਂ ਦੇ ਵਿੱਚ ਆ ਗਿਆ, ਇੱਕ ਵੀਡੀਓ ਦੇ ਵਿੱਚ ਆ ਗਿਆ, ਮੈਂ ਥੋੜ੍ਹੇ ਜਿਹੇ ਆਰਥਿਕ ਹਾਲਾਤ YouTube 'ਚ ਆ ਗਿਆ, ਮੈਂ ਆਰਥਿਕ ਹਾਲਾਤ ਸੁਧਾਰ ਕਰ ਲਏ। ਯਾਰ ਇੱਕ ਉਹਦੇ ਕੋਲੇ ਕੀ ਸਾਧਨ, ਉਹਦੇ ਕੋਲੇ ਕਮਾਈ ਦਾ। ਤੁਸੀਂ ਉਸ ਕੁੜੀ ਦੀ ਟਿੱਪਣੀਆਂ ਕਰੀ ਜਾਂਦੇ ਹੋ ਯਾਰ। ਉਸ ਨੂੰ ਜਦੋਂ 10-20 ਹਜ਼ਾਰ ਲੋਕਾਂ ਦੇ ਵਿੱਚ ਉਹ ਬੋਲਦੀ ਆ ਨਾ, ਲੋਕ ਉਹਨੂੰ ਐ ਟਕਾ ਕੇ ਸੁਣਦੇ ਨੇ ਵੀ ਹਾਂ ਕੁੜੀ ਬੋਲ ਰਹੀ ਹੈ। ਪਰ ਤੁਸੀਂ ਜਿਹੜੇ ਦੋਗਲੇ ਕਿਰਦਾਰ, ਇੱਕ ਸੋਸ਼ਲ ਮੀਡੀਆ ਤੇ ਉਹਦੇ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਹਾਡੇ ਤੇ ਸ਼ਰਮ ਹੋਣੀ ਚਾਹੀਦੀ ਯਾਰ। ਉਹਨੇ ਇੱਕ ਛੋਟੀ ਉਮਰ ਦੇ ਵਿੱਚ ਉਹਨੇ ਬੜੇ ਮੁੱਦੇ ਉਠਾਏ, ਗੱਲਾਂ ਕਰੀਆਂ, ਐਡੇ ਚੈਨਲਾਂ ਦਾ ਚਲਾਉਣਾ। ਕਿ ਤੁਹਾਡੀ ਕਿਸੇ ਧੀ ਭੈਣ ਦੀ ਕੁੜੀ ਦੀ ਕੋਈ ਚੈਨਲ ਇੰਟਰਵਿਊ ਲੈਣਾ ਆਉਂਦਾ? ਹਰ ਇੱਕ ਉਹਦਾ ਚੈਨਲ ਇੰਟਰਵਿਊ ਲੈਣਾ ਆਉਂਦਾ, ਗੱਲਬਾਤ ਹੁੰਦੀ ਹੈ ਯਾਰ। ਕਿਉਂ ਤੁਸੀਂ ਕਿਰਦਾਰ ਕੁਸ਼ੀ ਇੱਕ ਛੋਟੇ ਜਵਾਕ ਦੀ ਕਰ ਰਹੇ ਹੋ? ਇੱਕ ਮੈਂ ਕਹਿਣਾ ਯਾਰ, ਉਸ ਕੁੜੀ ਦੇ ਵਿੱਚ ਇੰਨੇ ਗੁਣ ਨੇਗੇ, ਹਰ ਇੱਕ ਚੰਗੀ ਕਿਸੇ ਵੀ ਮੁੱਦੇ ਨੂੰ ਉਹ ਬੋਲਦੀ ਹੈ। ਜੇ ਯਾਰ ਉਸ ਨੂੰ ਕੋਈ ਨਹੀਂ ਪਾਰਟੀ ਚੰਗੀ ਲੱਗਦੀ ਤਾਂ ਉਹ ਦੋਗਲੀ ਹੋ ਗਈ।
ਤਾਂ ਉਹ ਇਸ ਤਰ੍ਹਾਂ ਦੀ ਹੋ ਗਈ ਯਾਰ ਕਿ ਤੁਸੀਂ ਉਹਦੇ ਸਟੈਂਡ ਤੇ ਗੱਲਬਾਤ ਸਭ ਤੋਂ ਵੱਡੀ ਕਰਦੇ ਹੋ, ਉਹਦਾ ਕੋਈ ਸਟੈਂਡ ਨਹੀਂ ਹੈਗਾ। ਜਦੋਂ ਤੁਸੀਂ ਥੱਲੋਂ ਉੱਠ ਕੇ ਜਾਂਦੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਕੋਈ ਬੰਦਾ ਉਹ ਤੁਹਾਡੀ ਕੋਈ ਹੈਲਪ ਕਰਦਾ ਹੋ, ਕੋਈ ਹੈਲਪ ਕਰਦਾ ਤੁਹਾਨੂੰ ਅੱਗੇ ਲਿਆਉਣ ਦੇ ਲਈ, ਐਵੇਂ ਤੁਹਾਨੂੰ ਬੰਦਾ ਕੋਈ ਅੱਗੇ ਆ ਜਾਂਦਾ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਤੁਸੀਂ ਕਿਸੇ ਸਿੱਧਾ ਕਿਸੇ ਗਰੀਬ ਆਮ ਧੀ ਪੁੱਤ ਨੂੰ ਕਿਸੇ ਨੂੰ ਕੋਈ ਚੇਅਰਮੈਨ ਨਹੀਂ ਕੋਈ ਐਮਐਲਏ ਦੀ ਕੁਰਸੀ ਤੇ ਬਿਠਾਇਆ? ਇਸ ਤਰ੍ਹਾਂ ਹੀ ਬੈਠਣਾ ਪੈਂਦਾ। ਇਸ ਤਰ੍ਹਾਂ ਹੀ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਬੰਦਾ, ਕਿਸੇ ਪਾਰਟੀ ਦੇ ਵਿੱਚ ਆ ਕੇ ਬੰਦਾ ਅੱਗੇ ਅੱਗੇ ਉੱਪਰ ਤੱਕ ਪਹੁੰਚਦਾ। ਤੁਸੀਂ ਆਹ ਬਾਦਲਾਂ ਦਾ, ਕੈਪਟਨਾਂ ਦਾ, ਇਹਨਾਂ ਦੇ ਕਿਰਦਾਰ ਦੇਖੇ ਨੇ ਕਿਸੇ ਨੇ? ਸਾਰਿਆਂ ਦੇ ਕਿਰਦਾਰ ਤੁਸੀਂ ਚੈੱਕ ਕਰ ਲਓ। ਕਿਸੇ ਵੀ ਜਿਹੜਾ ਤੁਹਾਡੇ ਐਮਐਲਏ ਬਣੇ ਖੜੇ ਨੇ, ਐਮਪੀ ਬਣੇ ਖੜੇ ਨੇ, ਮੁੱਖ ਮੰਤਰੀ ਬਣੇ ਖੜੇ ਨੇ, ਸਾਰਿਆਂ ਦੇ ਕਿਰਦਾਰ ਚੈੱਕ ਕਰ ਲਓ ਵੀ ਕਿਸ ਤਰ੍ਹਾਂ ਦੇ ਕਿਰਦਾਰ ਨੇ। ਉਹ ਇੱਕ ਆਮ ਘਰ ਦੀ ਕੁੜੀ ਆ ਯਾਰ, ਤੁਸੀਂ ਉਹਨੂੰ ਕਿਉਂ ਬਦਨਾਮ ਕਰੇ ਹੋ ਜਾਂਦੇ ਹੋ? ਤੁਸੀਂ ਆਪਦੇ ਕਿਸੇ ਨੂੰ ਬਾਹਰੋਂ ਆਪਦੀ ਕਿਸੇ, ਮੈਂ ਤੁਹਾਨੂੰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ, ਆਪਣੀ ਕਿਸੇ ਧੀ ਨੂੰ, ਆਪਣੀ ਕਿਸੇ ਭੈਣ ਨੂੰ, ਆਪਣੀ ਨੂੰ ਕਿਸੇ ਨੂੰ ਸਟੇਜ ਤੇ ਬੁਲਾ ਕੇ ਦੇਖ ਲਿਓ ਵੀ ਉਹਨੂੰ ਤੁਹਾਡੀ ਭੈਣ ਦੇ ਵਿੱਚ ਕਿੰਨੀ ਕਾਬਲੀਅਤ ਹੈ। ਕੀ ਉਹ ਲੋਕਾਂ ਨੂੰ ਆਪਣੀ ਆਵਾਜ਼ ਸੁਣਾ ਸਕਦੇ? ਜੇ ਉਹਦੇ ਵਿੱਚ ਕੋਈ ਕਾਬਲੀਅਤ ਹੈ, ਜੇ ਉਹਦੇ ਵਿੱਚ ਕੋਈ ਉਹ ਚੰਗਾ ਬੁਲਾਰਾ, ਉਹਦੇ ਵਿੱਚ ਕਾਬਲੀਅਤ ਹੈ, ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਤਾਂ ਤੁਸੀਂ ਲੋਕ ਉਹਦੀ ਨਿੰਦਾ ਕਰਨ ਲੱਗੇ, ਤਾਂ ਤੁਸੀਂ ਲੋਕ ਉਹਨੂੰ ਇਸ ਤਰ੍ਹਾਂ ਦਾ ਕਮੈਂਟ ਕਰਨ ਲੱਗੇ। ਤੁਹਾਡੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਕਾਬਲੀਅਤ ਤੇ ਪਹੁੰਚ ਸਕਦੀ ਹੈ ਯਾਰ। ਪਰ ਪਿੱਛੇ ਜੇ ਗੱਲ ਕਰਨ ਲੱਗੀ, ਬਾਈ ਕਹਿੰਦੀ ਮੇਰਾ ਜੀ ਕਰਦਾ ਵੀ ਮੇਰੇ ਕੋਲੇ ਹੁਣ ਜਿਸ ਤਰ੍ਹਾਂ ਮੈਨੂੰ ਲੋਕ ਜਾਣਦੇ ਨੇਗੇ, ਮੈਂ ਕਹਿੰਦੀ ਵੀ ਮੈਂ ਕੋਈ ਗੀਤ ਹੀ ਕੱਢ ਲਾਂ, ਕੋਈ ਫਿਲਮਾਂ ਦੇ ਵਿੱਚ ਹੀ ਆ ਜਾ। ਕਹਿੰਦੀ ਰਾਜਨੀਤੀ ਦੇ ਵਿੱਚ ਤਾਂ ਕਹਿੰਦੀ ਬੜਾ ਬਾਈ ਪੈਰ ਲਾਉਣੇ ਔਖਾ, ਕਹਿੰਦੀ ਜਿਸ ਤਰ੍ਹਾਂ ਮੇਰਾ ਘਰੋਂ ਹਾਲਾਤ ਨੇਗੇ, ਕਹਿੰਦੀ ਕੋਈ ਮੈਂ ਗੀਤਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਕੇ ਦੇਖ ਲਾਂ। ਕਹਿੰਦੀ ਮੇਰੇ ਕੋਲੇ ਕੋਈ 4 ਪੈਸਿਆਂ ਦਾ ਕੋਈ ਸਾਧਨ ਹੋ ਜਾਊਗਾ, ਕਹਿੰਦੀ ਜਦੋਂ ਕੋਈ ਮੈਂ ਚੰਗੇ ਪੈਸੇ ਕਮਾ ਲੂੰਗੀ ਉਦੋਂ ਕਹਿੰਦੀ ਫਿਰ ਮੈਂ ਪੰਜਾਬ ਦੀ ਗੱਲ ਕਰ ਲੂੰਗੀ, ਉਦੋਂ ਕਹਿੰਦੀ ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲੂੰ। ਹੁਣ ਕਹਿੰਦੀ ਬਈ ਆਰਥਿਕ ਹਾਲਾਤ ਹੀ ਇੰਨੇ ਮਾੜੇ ਨੇ ਕਿ ਕਹਿੰਦੀ ਜੇ ਕੋਈ 4 ਕਹਿੰਦੀ ਪੈਸਿਆਂ ਦਾ ਕਮਾਈ ਦਾ ਸਾਧਨ ਹੋ ਜੇ, ਕਹਿੰਦੀ ਮੈਂ ਵੀ ਉਹ ਫਿਰ ਆਪਣੇ ਲੋਕਾਂ ਦੀ ਗੱਲ ਵੀ ਕਰਦੀ ਚੰਗੀ ਲੱਗਦੀ ਆ। ਫਿਰ ਜੇ ਕੋਈ ਕਿਸੇ ਨਾਲ ਮੰਨ ਕੇ ਚੱਲ, ਕਿਸੇ ਨਾਲ ਯਾਰ ਉਹ ਮਜਬੂਰੀ ਹਰ ਇੱਕ ਦੀ ਬਣ ਜਾਂਦੀ ਹੈ ਬਾਈ। ਜਦੋਂ ਅੱਗੇ ਬੰਦੇ ਨੇ